लुधियाना के पत्रकारों ने की लुधियाना में एक बैठक जिसमें फोटो जर्नलिस्ट और वरिष्ठ पत्रकार एसपी सिंह के नेतृत्व में सभी पत्रकारों के द्वारा अपनी अपनी समस्याओं का उल्लेख किया गया और साथ ही साथ सुझाव भी दिए गए कि किस तरह से उन समस्याओं का निवारण हो सके। ਸਾਡੀ ਨੇ ਖਾਤੀ ਤੇ ਸੁਖਵਿੰਦਰ ਜੀ ਤੁਹਾਡੀ ਪਿੱਠ ਦੇ ਪਿੱਛੇ ਤੁਹਾਡੇ ਕੀ ਹੁੰਦੇ ਨੇ ਕਿ ਸੁਖਵਿੰਦਰ ਦੀ ਹਰ ਕਿਸੇ ਨੂੰ ਖਿੜੇ ਮੱਥੇ ਮਿਲਦੀ ਹੱਸ ਕੇ ਮਿਲਦੀ ਔਰ ਅੱਜ ਉਹ ਉਹਦੀ ਵਜ੍ਹਾ ਹੈ ਕਿ ਤੁਸੀਂ ਅੱਜ ਇੰਨੇ ਟੌਪ ਤੇ ਹੋ ਇੰਨੇ ਵਧੀਆ ਜੋਸ਼ੀ ਹੋ ਔਰ ਤੁਸੀਂ ਇੱਕ ਬਹੁਤ ਵੱਡੇ ਇੱਕ ਜੋਸ਼ੀਆਂ ਦੀ ਟੀਮ ਬਣਾਈ ਹੋਈ ਹੈ ਜੋ ਆਲ ਓਵਰ ਇੰਡੀਆ 'ਚ ਫੰਕਸ਼ਨ ਰਿਜ਼ਰਵੇਸ਼ਨ ਕਰਕੇ ਤੁਹਾਡਾ ਨਾਮ ਵਿੱਚ ਹੁੰਦਾ ਔਰ ਤੁਸੀਂ ਹੁੰਦੇ ਤਾਂ ਬੜੀ ਖੁਸ਼ੀ ਹੁੰਦੀ ਸਾਨੂੰ। इस मौके पर खास तौर पर सहारा समय के लुधियाना के पत्रकार और वॉइस ऑफ एशियंस के प्रमुख एस्ट्रोलॉजर सुखविंदर सिंह भी पधारे और उन्होंने पत्रकारों की समस्याओं को सुना और उनको आश्वासन दिया कि सभी लोग लुधियाना के पत्रकार अगर मिलजुल कर अपनी समस्याओं को निपटाते हैं तो लुधियाना का पत्रकारी भाईचारा बहुत ज़्यादा मजबूत होगा और फिर ऐसे में प्रशासन का सहयोग मिलने में भी ज्यादा मुश्किल नहीं आएगी। एक तुसी क्लब बनाए एशियन क्लब वो भी कामयाब है। ਨਾ ਉਦੋਂ ਜਦੋਂ ਅਸੀਂ ਜਾਗਰਣ ਦੇ ਤਾਜ਼ਾ ਬਣਿਆ ਹੈ ਕਿਹੜਾ ਪਲਾਟ 1994 ਦੇ ਵਿੱਚ ਹਾਂ ਸੋ ਮੇਰਾ ਕਹਿਣਾ ਕਿ ਤੁਸੀਂ ਜੋ ਕੀਤਾ ਹੈ ਨਾ ਅਸੀਂ ਤੁਹਾਡੇ ਪ੍ਰੇਰਣਾ ਲੈਂਦੇ ਹਾਂ ਤੁਹਾਡੇ ਤੋਂ ਸਿੱਖਦੇ ਹਾਂ ਕਿੱਡੋ ਕੋਈ ਸਿੱਖ ਨਹੀਂ ਆਂਦਾ ਸੁਣਦੇ ਜੀ ਸਾਡੇ ਵਰਗੇ ਲੋਕਾਂ ਤੋਂ ਸਿੱਖਦੇ ਹਾਂ ਅਸੀਂ ਸੋ ਮੇਰਾ ਕਹਿਣ ਦਾ ਮਤਲਬ ਆਪਾਂ ਇਹ ਜਿਹੜੇ ਬੰਦੇ ਜਿਹੜੇ ਜਿੱਦਿ ਆਪਣੇ ਬੈਠੇ ਨੇ ਨਾ ਇਹ ਸਿਰਫ ਭਾਈਚਾਰੇ ਕਰਦੇ ਸਿਰਫ ਭਾਈਚਾਰੇ ਨਥਿੰਗ ਅਸੀਂ ਕੋਈ ਕਿਸੇ ਦੀ ਬਦਖੋਈ ਨਹੀਂ ਕਰਦਾ ਸੁਖਵਿੰਦਰ ਜੀ ਕੋਈ ਕਿਸੇ ਦੀ ਬਦਖੋਈ ਨਹੀਂ ਕਰਦਾ ਨਾ ਕਰਨੀ ਔਰ ਅਸੀਂ ਤੇ ਇੱਥੋਂ ਤੱਕ ਕਿਹਾ ਕਿ ਕੋਈ ਅਗਰ ਕਿਸੇ ਦੀ ਬਦਖੋਈ ਕਰਦਾ ਹੈ ਤੇ ਉਹ ਬਾਹਰ ਦਾ ਰਸਤਾ ਦੇ ਸਹਾਰਾ ਨਿਊਜ਼ ਚੈਨਲ ਤੋਂ ਹੈ ਜੀ। ਅੱਜ ਮੈਨੂੰ ਮੌਕਾ ਮਿਲਿਆ ਸਾਡੇ ਸਾਰੇ ਪੱਤਰਕਾਰ ਵੀਰਾਂ ਦੀ ਇਸ ਮੀਟਿੰਗ ਦੇ ਵਿੱਚ ਆਉਣ ਦਾ ਤੇ ਬਹੁਤ ਸਾਰੀਆਂ ਪ੍ਰੋਬਲਮਸ ਵੀ ਦੇਖੀਆਂ ਤੇ ਸਾਡੀ ਜਿੰਨੀ ਵੀ ਨਿਊਜ਼ ਜਾ ਰਹੀ ਹੈ ਪੁਲਿਸ ਨੂੰ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਤੁਸੀਂ ਪੱਤਰਕਾਰ ਵੀਰਾਂ ਨੂੰ ਜ਼ਰੂਰ ਸਹਿਯੋਗ ਦਿਓ ਤਾਂ ਕਿ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹਦਾ ਹੱਲ ਹੋ ਸਕੇ ਤੇ ਕਵਰੇਜ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ ਜਦੋਂ ਵੀ ਕੋਈ ਵੀ ਕਵਰੇਜ ਕਰਨੀ ਹੈ ਤੇ ਨਾਲ ਹੀ ਪੱਤਰਕਾਰ ਵੀਰਾਂ ਨੂੰ ਵੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਬਹੁਤ ਮਿਹਨਤ ਦੇ ਨਾਲ ਇਮਾਨਦਾਰੀ ਦੇ ਨਾਲ ਤੇ ਬਹੁਤ ਪੋਲਾਈਟਲੀ ਸਾਰੇ ਕੰਮ ਕਰਨ ਤੇ ਤੁਹਾਡੇ ਕੋਲ ਸਭ ਤੋਂ ਵੱਡੀ ਸ਼ਕਤੀ ਹੈ ਤੁਹਾਡੀ ਕਲਮ ਦੀ ਸ਼ਕਤੀ ਤੁਹਾਡੇ ਕੈਮਰੇ ਦੀ ਸ਼ਕਤੀ ਇਹਦਾ ਇਸਤੇਮਾਲ ਕਰੋ ਤੇ ਜਿੱਥੇ ਕੋਈ ਮਾੜਾ ਕਰਦਾ ਤੇ ਉਹਨੂੰ ਆਰਾਮ ਦੇ ਨਾਲ ਬੜੇ ਪਿਆਰ ਦੇ ਨਾਲ ਠੋਕਿਆ ਜਾ ਸਕਦਾ ਪਿਆਰ ਦੇ ਨਾਲ ਠੋਕਣ ਦੀ ਜਿਹੜੀ ਸੱਟ ਹੁੰਦੀ ਹੈ ਉਹ ਬਹੁਤ ਵੱਡੀ ਹੁੰਦੀ ਹੈ ਜਿਹੜੀ ਸਾਰੀ ਉਮਰ ਬੰਦਾ ਯਾਦ ਰੱਖਦਾ ਤੇ ਉਹਦਾ ਅਸਰ ਵੀ ਹੁੰਦਾ ਸੋ ਥੈਂਕ ਯੂ ਵੈਰੀ ਮੱਚ ਜੀ ਇੱਥੇ ਮੈਨੂੰ ਬੁਲਾਉਣ ਦੇ ਲਈ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਜੀ ਥੈਂਕ ਯੂ ਐਸ ਪੀ ਸਾਹਿਬ ਅੱਜ ਸਾਡੇ ਪ੍ਰੈਸ ਕਲੱਬ ਵੱਲੋਂ ਇੱਕ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮੀਟਿੰਗ ਦਾ ਸਾਡਾ ਕਰਨ ਦਾ ਮੁੱਖ ਉਦੇਸ਼ ਇਹ ਸੀ ਕਿ ਆਪਸ 'ਚ ਭਾਈਚਾਰਾ ਆਪਸ 'ਚ ਪਿਆਰ ਮੁਹੱਬਤ ਅਤੇ ਸੁੱਖ ਦੁੱਖ ਦੇ ਸਾਥ ਰਹਿਣ ਦੀ ਇੱਕ ਦੂਸਰੇ ਨੂੰ ਸਲਾਹ ਦਿੱਤੀ ਗਈ ਅਤੇ ਅਸੀਂ ਆਪਣੇ ਚੀਫ ਪਾਰਟਨਰ ਮਿਸਟਰ ਸੁਖਵਿੰਦਰ ਜੀ ਨੂੰ ਛੋਟੇ ਜਿਹੇ ਇੱਕ ਸੱਜੇ 'ਚ ਉਹ ਸਾਡੇ ਕੋਲ ਹਾਜ਼ਰ ਹੋਏ ਉਹਨਾਂ ਨੇ ਆ ਕੇ ਸਾਰੇ 11 ਮੈਂਬਰਾਂ ਨੂੰ ਇੱਕ ਪ੍ਰਾਈਜ਼ ਦਿੱਤਾ ਔਰ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ। ਇਸ ਦੇ ਲਈ ਅਸੀਂ ਪੂਰੇ ਪ੍ਰੈਸ ਕਲੱਬ ਰਜਿਸਟਰ ਵੱਲੋਂ ਅਤੇ ਆਪਣੇ ਭਾਈਚਾਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਡੇ ਇਹ ਸਰਪ੍ਰਸਤ ਨੇ ਇਹਨਾਂ ਦੇ ਰਹਿਨੁਮਾਈ 'ਚ ਇਹਨਾਂ ਦੇ
दिशा निर्देश असि अपने प्रेस क्लब नूं होर अगे वधावांगे। धन्यवाद। थैंक यू नीटू जी। दो मेरी सब नूं बेनती यह है प्रशासन नूं और सब नूं कि जो मीडिया की पत्रकार वैसे सामने नहीं दुनिया के चौथे स्तंभ ने जो भी इन्हों प्रॉब्लम्स आ रही हैं इन्हों की हल जरूर होने चाहिए। ये नहीं कि वन वे इन्हों ते कार्रवाई की खत्म होनी चाहिए है। कोई इदा का भी कानून है कि जोड़े पत्रकार बुला के जो कोई गलती भी होंगी तद भी समझा सकते ना कि डंडे या परचे समझा चाहिए। बाकी पत्रकार के दुख सुख च हर एक जाना चाहिए। अपने एस पी सिंह जी है जो असी तो रब न दुआ करते हैं कि इन्हों बहुत लंबी 100 साल तक जा साड़ी बहुत दुआ है। और वैसे भी असी सारे जिन्हें पत्रकार भाई है ब्रदर है जिन्हें भी है सब नी यही दुआ करते हैं कि सब की लंबी उम्र हो और स्वस्थ वाल ध्यान देन। और आ जी एक मैं इन्हें बड़ी पसंद आई जी प्रधानमंत्री बीमा ली है ये जरूर होनी चाहिए है। ये सब जिन्हें भी साढ़े पत्रकार भाई है खाली है नहीं कि छोटे व्डे सब नहीं है चाहे वह न्यूज़ चैनल वाले व्डे तो व्डे या अखबार वाले व्डे तो व्डे वैसे व्डा छोटा कोई नहीं होंगे जिन्हें कलम फड़ ली उ व्डा होंगे है। बस सत श्रीकाल। मैं बहुत बहुत धन्यवादी हाँ अपने प्रेस क्लब का जिन्होंने मैं मेरे बीमार होने मेरी स्वास्थ्य ठीक ना होने करके फिजिकली फाइनैशियली प्रैक्टिकली साथ दिता और मैं इन्हों का जिंदगी भर रिले रहूँगा। और पत्रकारों की योजना है कि आने वाले कुछ दिनों के अंदर ही ये लुधियाना के पुलिस प्रमुख और ज़िला प्रमुख को भी मिलेंगे और अपनी समस्याएं बताएंगे ताकि उनको प्राथमिकता के तौर पर हल किया जा सके। आदर्श मेदुन, वॉइस ऑफ एशियंस, लुधियाना।